ਢੋਲੀ ਨੇ ਜਿਹੜੀ ਸੱਟ ਲੱਗੀ ਆ, ਸੱਟ ਜਿਹੜੀ ਬਹੁਤ ਭਿਆਨਕ ਹੈ, ਸਾਰੇ ਖਿਡਾਰੀਆਂ ਨੇ ਤੇ ਨਾਲ ਜਿਹਨੇ ਬੁਲਾਰੇ ਆ, ਨਾਲ ਰੈਫਰੀ ਵੀਰ ਹੈ, ਸਾਡੇ ਕਬੱਡੀ ਜਗਤ ਨੂੰ ਬੇਨਤੀ ਹੈ ਵੀ ਅੱਜ ਆਪਣੇ ਇੱਕ ਪਲੇਅਰ ਤੇ ਵਹਿਤਾ ਪਈ ਆ, ਮਸੀਤ ਪਈ ਆ, ਇਹ ਟੀਮਾਂ ਨੇ ਸਹਿਮਤੀ ਪੁਗਾਈ ਆ, ਸ਼ਕਰਪੁਰ ਨੇ, ਦੜਬੇ ਨੇ, ਰੈਫਰੀ ਨਾਲ ਆ, ਪ੍ਰਬੰਧ ਕਮੇਟੀ। ਇੱਕ ਬੇਨਤੀ ਕਰਨੀ ਹੈ ਜੀ, ਸਾਰੇ ਸਾਡੇ ਸੀਨੀਅਰ ਖਿਡਾਰੀ ਅੱਜ ਦੇ ਟਾਈਮ ਦੇ, ਬਾਈ 365 ਵਾਲਾ ਕੈਮਰਾ ਆਪਣੇ ਕੋਲ ਹੀ ਆ, ਬਾਈ ਆਵੇ ਕੋਲ ਹੀ ਆ, ਆਵੇ ਆਵੇ ਕੈਮਰਾ ਕੋਲ ਹੀ ਆ, ਇੱਥੇ ਲਾਈਵ ਹੋ ਜਾਣਾ। ਕਾਲਾ ਧਨੌਲਾ, ਬਿੱਟੂ ਭੋਲੇ ਵਾਲਾ, ਇੰਦਰਜੀਤ ਕਲਸੀਆਂ, ਫਰਿਆਦ ਸ਼ਕਰਪੁਰ, ਮਲੂਕ ਨਾਲ ਸਾਡਾ ਵੀਰ ਬੂਟਾ ਉਮਰੀਆਣਾ, ਗੁਰੀ ਧਨੇਰ, ਰਵੀ ਦਿਓਰਾ, ਸ਼ੀਲੂ ਬਾਹੋ ਅਕਬਰਪੁਰ, ਰਿਸ਼ੀ ਸਾਡਾ ਵੀਰ ਦਰਬਾਰ ਬਰਾੜ, ਸਾਰੀ ਟੂਰਨਾਮੈਂਟ ਕਮੇਟੀ, ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ ਸਾਡੇ ਵੀਰ ਜਿੰਨੇ ਆ ਜਾਣ, ਅਸੀਂ ਸਾਰੇ ਕਬੱਡੀ ਜਗਤ ਨੂੰ ਅੱਜ ਇਸ ਵੀਡੀਓ ਦੇ ਜ਼ਰੀਏ, ਲਾਈਵ ਦੇ ਜ਼ਰੀਏ ਇੱਕ ਬੇਨਤੀ ਕਰਨੀ ਹੈ ਵੀ ਜਿਹੜਾ ਪਿਛਲੇ ਦਿਨੀ ਅਕਾਲਗੜ੍ਹ ਦੇ ਵਿੱਚ ਟੂਰਨਾਮੈਂਟ ਹੋਇਆ, ਤੁਹਾਡੇ ਜੋ ਬਹੁਤ ਸਾਰੇ ਵੀਰਾਂ ਨੇ ਉਹ ਜਿਹੜਾ ਮੈਚ ਆ ਲਾਈਵ ਦੇਖਿਆ, ਜਿਹੜਾ ਫਾਈਨਲ ਮੈਚ ਸੀਗਾ, ਇੱਕ ਪਾਸੇ ਦਿਲਬਾ ਖੇਡ ਰਹੀ ਸੀ ਤੇ ਦੂਸਰੇ ਪਾਸੇ ਫਰਿਆਦ ਉਹਨਾਂ ਦੀ ਟੀਮ ਖੇਡ ਰਹੀ ਸੀ ਸ਼ਕਰਪੁਰ, ਜਿਹੜਾ ਉਹ ਮੈਚ ਚੱਲਦੇ 'ਚ ਕੋਈ ਰੌਲਾ ਪੈ ਗਿਆ, ਕੋਈ ਡਿਸਪਿਊਟ ਹੋ ਗਿਆ, ਜਿਹਦੇ ਕਾਰਨ ਜਿਹੜਾ ਉਹ ਮੈਚ ਸੀਗਾ ਉਹ ਸਿਰੇ ਨਹੀਂ ਲੱਗ ਸਕਿਆ, ਤੇ ਜਿਹੜੇ ਉਹ ਬੋਲਰ ਸੀਗੇ, ਜਿਹੜਾ ਉਹ ਪ੍ਰਾਈਜ਼ ਸੀਗਾ ਉਹ ਕਮੇਟੀ ਨੇ ਹੋਲਡ ਕਰ ਲਿਆ ਸੀਗਾ, ਤੇ ਬਾਅਦ 'ਚ ਆਖਿਆ ਸੀ ਵੀ ਆਪਾਂ ਅਗਲੇ ਸਾਲ ਜਿਹੜਾ ਉਹ ਨੈਕਸਟ ਟੂਰਨਾਮੈਂਟ ਦੇ ਵਿੱਚ ਐਡਜਸਟ ਕਰਕੇ ਡਬਲ ਕਰਕੇ ਆਪਾਂ ਖਿਡਾਰੀਆਂ ਨੂੰ ਜਿਹੜਾ ਉਹ ਇਨਾਮ ਦੇ ਦੇਵਾਂਗੇ, ਪਰ ਹੁਣ ਸ਼ਕਰਪੁਰ ਦੀ ਟੀਮ ਵੀ ਸਾਡੇ ਕੋਲ ਆ, ਵੀਰਾਂ ਦੇ ਵੀ ਦਿੜਬੇ ਦੇ ਖਿਡਾਰੀਆਂ ਦੀ ਵੀ ਗੱਲ ਹੋ ਗਈ ਹੈ, ਜਿਹੜੀ ਕੱਲ ਘਟਨਾ ਹੋਈ ਆ, ਤੂਫਾਨ ਢੋਲੀ ਨੇ ਜਿਹੜੀ ਸੱਟ ਲੱਗੀ ਆ, ਸੱਟ ਜਿਹੜੀ ਬਹੁਤ ਭਿਆਨਕ ਹੈ, ਸਾਰੇ ਖਿਡਾਰੀਆਂ ਨੇ ਤੇ ਨਾਲ ਜਿਹਨੇ ਬੁਲਾਰੇ ਆ, ਨਾਲ ਰੈਫਰੀ ਵੀਰ ਹੈ, ਸਾਰਿਆਂ ਨੇ ਆਪਸ ਦੇ ਵਿੱਚ ਸਲਾਹ ਕੀਤੀ ਹੈ ਵੀ ਅਸੀਂ ਲਾਈਵ ਦੇ ਜ਼ਰੀਏ ਅਕਾਲਗੜ੍ਹ ਦੀ ਟੂਰਨਾਮੈਂਟ ਕਮੇਟੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹ ਲੱਖਾਂ ਰੁਪਈਆ ਵੀਰ ਲਾਉਂਦੇ ਆ, ਤੇ ਜਿਹੜਾ ਇਸ ਸਾਲ ਫਾਈਨਲ ਹੋਇਆ, ਜਿਹੜੇ ਉਹ ਪ੍ਰਾਈਜ਼ ਆ, ਜਿਹੜੇ ਉਹ ਗੋਲਡ ਆ, ਉਹ ਤੂਫਾਨ ਢੋਲੀ ਨੂੰ ਦਿੱਤੇ ਜਾਣ, ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤੇ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਲਾਈਵ ਦੇ ਜ਼ਰੀਏ ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਅਕਾਲਗੜ੍ਹ ਦੀ ਟੂਰਨਾਮੈਂਟ ਕਮੇਟੀ ਨੂੰ, ਕਿਉਂਕਿ ਸਾਰੇ ਵੀਰ ਸਿਆਣੇ ਆ, ਤੇ ਨਾਲ ਅਸੀਂ ਫਰਿਆਦ ਵੀਰ ਦਾ, ਇੰਦਰਜੀਤ ਵੀਰ ਦਾ, ਸ਼ੀਲੂ ਬਾਹੂ ਅਕਬਰਪੁਰ ਤੇ ਨਾਲ ਦਿੜਬੇ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਸਹਿਮਤੀ ਨਾਲ ਫੈਸਲਾ ਲਿਆ ਕਿ ਉਸ ਵੀਰ ਦੀ ਮਦਦ ਕੀਤੀ ਜਾਵੇ। ਤਾੜੀਆਂ ਇੱਕ ਵਾਰੀ ਹੋਰ, ਇੱਕ ਜਕਾਰਾ ਆਪਾਂ ਚੜ੍ਹਦੀ ਕਲਾ ਦਾ ਲਾਉਣਾ, ਕਿਉਂਕਿ ਸਿਆਣੇ ਆਉਂਦੇ ਆ ਵੀ ਜਿਹੜਾ ਕੰਮ ਦਵਾਈ ਨਾਲ ਨਹੀਂ ਹੁੰਦਾ, ਦਵਾ ਉਸ ਤੋਂ ਵੱਡਾ ਕੰਮ ਕਰਦੀ, ਸਾਰਿਆਂ ਨੇ ਦਵਾ ਕਰਨੀ ਹੈ, ਤੇ ਅਕਾਲਗੜ੍ਹ ਦੀ ਕਮੇਟੀ ਨੂੰ ਵੀ ਸਾਡੀ ਹੱਥ ਬੰਨ ਕੇ, ਖਾਲੀ ਸਾਡੇ ਵੱਲੋਂ ਨਹੀਂ ਪੂਰੇ ਕਬੱਡੀ ਜਗਤ ਨੂੰ ਬੇਨਤੀ ਕਰਦੇ ਹਾਂ ਵੀ ਟੀਮਾਂ ਆਖਰੀ ਆ, ਵੀ ਜੇ ਉਹਦੇ ਕੋਈ ਗਲਤੀ ਹੋ ਗਈ, ਮਿਸਟੇਕ ਹੋ ਗਈ, ਚਾਹੇ ਦਿੜਬੇ ਕੋਲੋਂ ਹੋ ਗਈ, ਚਾਹੇ ਸ਼ਕਰਪੁਰ ਕੋਲੋਂ ਹੋ ਗਈ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਹਾਂਜੀ, ਜਿਹੜੀਆਂ ਟੀਮਾਂ ਨੇ ਸ਼ਕਰਪੁਰ ਤੇ ਦਿੜਬਾ, ਜੇ ਸਾਡੇ ਪਲੇਅਰਾਂ ਤੋਂ ਕੋਈ ਮਿਸਟੇਕ ਹੋਈ ਆ, ਚਾਹੇ ਰੈਫਰੀਆਂ ਤੋਂ ਹੋ ਗਈ, ਅਸੀਂ ਉਹ ਕਮੇਟੀ ਤੋਂ ਮਾਫੀ ਚਾਹੁੰਦੇ ਹਾਂ, ਤੇ ਸਾਡੇ ਕਬੱਡੀ ਜਗਤ ਨੂੰ ਬੇਨਤੀ ਹੈ ਵੀ ਅੱਜ ਆਪਣੇ ਇੱਕ ਪਲੇਅਰ ਤੇ ਵਹਿਤਾ ਪਈ ਆ, ਮਸੀਤ ਪਈ ਆ, ਇਹ ਟੀਮਾਂ ਨੇ ਸਹਿਮਤੀ ਪੁਗਾਈ ਆ, ਸ਼ਕਰਪੁਰ ਨੇ, ਦਿੜਬੇ ਨੇ, ਰੈਫਰੀ ਨਾਲ ਆ, ਪ੍ਰਬੰਧ ਕਮੇਟੀ ਨਾਲ ਆ। ਇੱਕ ਮੇਰੀ ਗੁਜ਼ਾਰਿਸ਼ ਹੈ, ਭਾਵੇਂ ਮੈਂ ਉੱਥੇ ਨਹੀਂ ਗਿਆ, ਪਰ ਉਹ ਕਮੇਟੀ ਬਹੁਤ ਸਤਿਕਾਰਯੋਗ ਹੈ, ਆਹ ਕਬੱਡੀ ਜਗਤ ਸਾਰਾ ਅੱਜ ਤੂਫਾਨ ਦੇ ਨਾਲ ਹੈ, ਮੇਰੀ ਉਹ ਕਾਲਗੜ੍ਹ ਦੀ ਕਮੇਟੀ ਨੂੰ ਬੇਨਤੀ, ਹੱਥ ਬੰਨ ਕੇ ਉਹ ਭਰਾ ਸਾਡਾ ਸਾਥ ਦੇਣ, ਜੇ ਅਣਜਾਣੇ ਦੀ ਆਣ ਵਿੱਚ ਟੀਮਾਂ ਤੋਂ ਗਲਤੀ ਹੋ ਗਈ ਆ, ਅਸੀਂ ਮਾਫੀ ਚਾਹਾਂਗੇ,
ਉਹ ਕਮੇਟੀ ਦਾ ਅਸੀਂ ਧੰਨਵਾਦ ਵੀ ਕਰਾਂਗੇ ਜੇ ਦੋਵੇਂ ਬੁੱਟ ਦੋਵੇਂ ਪ੍ਰਾਈਜ ਔਰ ਦੋਗੀ ਸਰਪੰਚ ਉਸ ਨਗਰ ਦਾ ਬਹੁਤ ਸਤਿਕਾਰਯੋਗ ਵੀਰ ਆ ਮੇਰਾ ਵੱਡਾ ਭਰਾ। ਮੈਂ ਸਾਰੀ ਪ੍ਰਬੰਧ ਕਮੇਟੀ ਦੇ ਗ੍ਰਾਮ ਪੰਚਾਇਤ ਦੇ ਮੂਹਰੇ ਬੇਨਤੀ ਕਰਾਂਗਾ ਜਿਹੜੇ ਉਹ ਪ੍ਰਾਈਜ ਹੈ ਉਹ ਤੂਫਾਨ ਨੂੰ ਦੇ ਦਿੱਤੇ ਜਾਣ ਤਾਂ ਕਿ ਉਹਦੀ ਮਦਦ ਹੋਵੇ। ਤੁਹਾਡੀਆਂ ਦੁਆਵਾਂ ਨੇ, ਅਸੀਸਾਂ ਨੇ, ਇਹ ਤੁਹਾਡਾ ਦਾਨ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਕਮੇਟੀ ਨੂੰ ਸਾਡੀ ਕਬੱਡੀ ਦੀ ਬਦੌਲਤ ਬੋਲੇ।